ਤੁਸੀਂ ਜਾਣਦੇ ਹੋ ਸ਼੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਲਈ ਕੇਵਲ ਇੱਕ ਪੁੱਲ ਅਤੇ ਇੱਕ ਦਰਵਾਜ਼ਾ ਹੀ ਕਿਉਂ ਰੱਖਿਆ ਗਿਆ ਹੈ? ਅਤੇ ਕੀ ਤੁਸੀਂ ਦੱਸ ਸਕਦੇ ਹੋ ਦਰਸ਼ਨੀ ਜੋੜੀ ਤੋਂ ਦਰਬਾਰ ਸਾਹਿਬ ਤੱਕ ਜਾਂਦਾ ਪੁੱਲ ਕਿੰਨੇ ਫੁੱਟ ਲੰਬਾ ਅਤੇ ਕਿੰਨੇ ਫੁੱਟ ਚੌੜਾ ਹੈ? ਅਤੇ ਇਸ ਦੀ ਗੁਲਾਈ ਕਿੰਨੀ ਹੈ? 180 ਸਾਲ ਤੋਂ ਵੀ ਵੱਧ ਸਮੇਂ ਤੋਂ ਪਾਣੀ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਇਹ ਪੁੱਲ ਅਜੇ ਤੱਕ ਖਰਾਬ ਕਿਉਂ ਨਹੀਂ ਹੋਇਆ? ਇਸ ਤੋਂ ਇਲਾਵਾ ਦਰਸ਼ਨੀ ਜੋੜੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਲਗਾਏ ਗਏ ਦਰਵਾਜ਼ੇ ਬਦਲ ਕਿਉਂ ਦਿੱਤੇ ਗਏ? ਸੱਚਖੰਡ ਸ਼੍ਰੀ ਦਰਬਾਰ ਸਾਹਿਬ ਬਾਰੇ 10 ਅਜਿਹੀਆਂ ਜਾਣਕਾਰੀਆਂ ਤੁਹਾਨੂੰ ਦੱਸਾਂਗੇ ਜਿਸ ਬਾਰੇ ਤੁਹਾਨੂੰ ਪਹਿਲਾਂ ਕਦੀ ਨਹੀਂ ਪਤਾ ਹੋਵੇਗਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੁਣ ਗੱਲ ਕਰਦੇ ਹਾਂ 2004 ਦੀ, ਜਦੋਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਸਰੋਵਰ ਦੀ ਸਫਾਈ ਦੀ ਸੇਵਾ ਸਟਾਰਟ ਕਰਨ ਦੀ ਪਲੈਨਿੰਗ ਚੱਲ ਰਹੀ ਸੀ। ਉਸ ਸਮੇਂ ਕਈ ਇੰਜੀਨੀਅਰਸ ਨੂੰ ਸੱਦਿਆ ਗਿਆ। ਉਹਨਾਂ ਇੰਜੀਨੀਅਰਸ ਨੇ ਆਪਣਾ ਸਾਰਾ ਕੈਲਕੂਲੇਸ਼ਨ ਕਰਕੇ ਦੱਸਿਆ ਕਿ ਪਵਿੱਤਰ ਸਰੋਵਰ ਦੀ ਸਫਾਈ ਨੂੰ 6 ਮਹੀਨੇ ਤੱਕ ਦਾ ਸਮਾਂ ਲੱਗੇਗਾ, ਕਿਉਂਕਿ ਸਰੋਵਰ ਅੰਦਰ 3-3 ਫੁੱਟ ਉੱਚੀ ਗਾਰ ਜੰਮ ਚੁੱਕੀ ਹੈ। 24 ਮਾਰਚ 2004 ਨੂੰ ਪਵਿੱਤਰ ਸਰੋਵਰ ਦੀ ਸੇਵਾ ਲਈ ਪਹਿਲਾ ਟੱਕ ਲਗਾਇਆ ਗਿਆ। ਟੱਕ ਲਗਾਉਣ ਤੋਂ ਬਾਅਦ ਸੰਗਤਾਂ ਦਾ ਭਾਰੀ ਹੜ੍ਹ ਆਇਆ ਅਤੇ ਇਸ ਤਰ੍ਹਾਂ ਪਵਿੱਤਰ ਸਰੋਵਰ ਦੀ ਸਫਾਈ ਦਾ ਕੰਮ 1 ਦਿਨ ਵਿੱਚ ਹੀ ਮੁਕੰਮਲ ਹੋ ਗਿਆ ਅਤੇ ਇਹ ਸੇਵਾ ਸੰਪੂਰਨ ਤੌਰ ਤੇ 26 ਮਾਰਚ 2004 ਨੂੰ ਪੂਰੀ ਹੋ ਗਈ ਸੀ। ਸਰੋਵਰ ਦੀ ਸਫਾਈ ਲਈ 6 ਮਹੀਨੇ ਤੱਕ ਦਾ ਸਮਾਂ ਦੱਸਣ ਵਾਲੇ ਇੰਜੀਨੀਅਰਸ ਦੀਆਂ ਵੀ ਅੱਖਾਂ ਅੱਡੀਆਂ ਰਹਿ ਗਈਆਂ ਸੀ। ਅੰਮ੍ਰਿਤਸਰ ਦੀ ਕੋਈ ਗਲੀ ਜਾਂ ਸੜਕ ਅਜਿਹੀ ਨਹੀਂ ਸੀ ਜਿਸ ਉੱਤੇ ਸੇਵਾ ਕਰਕੇ ਆਉਂਦੇ ਸ਼ਰਧਾਲੂ ਦਿਖਾਈ ਨਾ ਦਿੱਤੇ ਹੋਣ। ਅਕਸਰ ਜਦੋਂ ਅਸੀਂ ਦਰਬਾਰ ਸਾਹਿਬ ਅੰਦਰ ਜਾਂਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਗੁਰਦੁਆਰਾ ਸਾਹਿਬ ਅੰਦਰ 2 ਨਿਸ਼ਾਨ ਸਾਹਿਬ ਝੂਲਦੇ ਹਨ। ਇਹਨਾਂ 2 ਨਿਸ਼ਾਨ ਸਾਹਿਬ ਦਾ ਕੀ ਮਹੱਤਵ ਹੈ? ਅਸਲ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਦਾ ਸੰਬੰਧ 6ਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਹੈ, ਉਹਨਾਂ ਗੁਰੂ ਘਰਾਂ ਵਿੱਚ 2 ਨਿਸ਼ਾਨ ਸਾਹਿਬ ਝੂਲਦੇ ਹਨ। 2 ਨਿਸ਼ਾਨ ਸਾਹਿਬ ਗੁਰੂ ਸਾਹਿਬ ਜੀ ਵੱਲੋਂ ਧਾਰਨ ਕੀਤੀਆਂ ਗਈਆਂ 2 ਤਲਵਾਰਾਂ ਦਾ ਪ੍ਰਤੀਕ ਹੈ, ਮੀਰੀ ਅਤੇ ਪੀਰੀ। ਜੇਕਰ ਆਪਾਂ ਇਹਨਾਂ ਦੋਨਾਂ ਨਿਸ਼ਾਨ ਸਾਹਿਬ ਨੂੰ ਦੇਖੀਏ ਤਾਂ 1 ਨਿਸ਼ਾਨ ਸਾਹਿਬ ਥੋੜਾ ਉੱਚਾ ਝੂਲਦਾ ਹੈ ਅਤੇ 1 ਥੋੜਾ ਨੀਵਾਂ। ਉੱਚਾ ਨਿਸ਼ਾਨ ਸਾਹਿਬ ਧਰਮ ਅਤੇ ਭਗਤੀ ਦਾ ਪ੍ਰਤੀਕ ਹੈ ਅਤੇ ਨੀਵਾਂ ਝੂਲਣ ਵਾਲਾ ਨਿਸ਼ਾਨ ਸਾਹਿਬ ਰਾਜਨੀਤਿਕ ਦਾ ਪ੍ਰਤੀਕ ਹੈ। ਇਹ ਦੋਨੋਂ ਨਿਸ਼ਾਨ ਸਾਹਿਬ ਅੱਜ ਕੱਲ ਕੇਸਰੀ ਰੰਗ ਵਿੱਚ ਝੂਲਦੇ ਹਨ, ਪਰ ਜੇਕਰ ਇਤਿਹਾਸ ਵਿੱਚ ਦੇਖੀਏ ਤਾਂ ਇਹਨਾਂ ਦਾ ਰੰਗ ਨੀਲਾ ਮਿਲਦਾ ਹੈ, ਜਿਸ ਬਾਰੇ ਆਪਾਂ ਪੂਰੀ 1 ਡਿਟੇਲ ਵਿੱਚ ਵੀਡੀਓ ਬਣਾਵਾਂਗੇ। ਅਕਸਰ ਜਦੋਂ ਤੁਸੀਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਜਾਂਦੇ ਹੋ ਤਾਂ ਉੱਥੇ ਤੁਸੀਂ ਇਹ ਪਰਿਕਰਮਾ ਵਿੱਚ ਇਹ ਬਣੇ ਹੋਏ ਚੱਕਰ ਜ਼ਰੂਰ ਦੇਖੇ ਹੋਣਗੇ। ਜੇ ਨਹੀਂ ਦੇਖੇ ਤਾਂ ਜ਼ਰੂਰ ਦੇਖਿਓ। ਇਹਨਾਂ ਚੱਕਰਾਂ ਦਾ ਕੀ ਮਹੱਤਵ ਅਤੇ ਇਤਿਹਾਸ ਹੈ ਆਓ ਜਾਣਦੇ ਹਾਂ। ਇਹ ਗੱਲ ਹੈ 1740 ਈਸਵੀ ਦੀ, ਜਦੋਂ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੇ ਹਾਜੀ ਅਬਦੁੱਲਾ ਰਹਿਮਤ ਦੇ ਮਾਰੇ ਜਾਣ ਤੋਂ ਬਾਅਦ ਮੱਸੇ ਰੰਗੜ ਨੂੰ ਪੰਜਾਬ ਵੱਲ ਭੇਜਿਆ, ਕਿਉਂਕਿ ਉਸ ਸਮੇਂ ਮੁਗਲਾਂ ਦਾ ਰਾਜ ਸੀ। ਮੱਸੇ ਰੰਗੜ ਨੇ ਸ਼੍ਰੀ ਦਰਬਾਰ ਸਾਹਿਬ ਉੱਪਰ ਕਬਜ਼ਾ ਕਰ ਲਿਆ। ਦਰਬਾਰ ਸਾਹਿਬ ਉੱਪਰ ਕਬਜ਼ਾ ਕਰਨ ਤੋਂ ਬਾਅਦ ਮੱਸਾ ਰੰਗੜ ਇਸ ਸਥਾਨ ਉੱਤੇ ਨਾਚ ਦੇਖਦਾ, ਸ਼ਰਾਬ ਪੀਂਦਾ ਅਤੇ ਤੰਬਾਕੂ ਦਾ ਸੇਵਨ ਕਰਦਾ। ਦਰਬਾਰ ਸਾਹਿਬ ਦੀ ਹੋ ਰਹੀ ਇਸ ਬੇਅਦਬੀ ਨੇ ਸਿੱਖਾਂ ਦੇ ਹਿਰਦੇ ਵਰੁੰਦਰ ਦਿੱਤੇ। ਉਸ ਸਮੇਂ ਗੁਰੂ ਦੇ 2 ਸਿੱਖ ਭਾਈ ਸੁੱਖਾ ਸਿੰਘ ਅਤੇ ਭਾਈ ਮਹਿਤਾਬ ਸਿੰਘ ਨੇ ਸ਼੍ਰੀ ਦਰਬਾਰ ਸਾਹਿਬ ਦੀ ਬੇਅਦਬੀ ਕਰ ਰਹੇ ਮੱਸਾ ਰੰਗੜ ਦਾ ਸਿਰ ਵੱਢ ਦਿੱਤਾ। ਸਿਰ ਵੱਢਣ ਤੋਂ ਬਾਅਦ ਜਦੋਂ ਦੋਨੋਂ ਸਿੱਖ ਵਾਪਸ ਮੁੜਨ ਲੱਗੇ ਤਾਂ ਉਹਨਾਂ ਨੇ ਸੋਚਿਆ ਕਿ ਮੁਗਲ ਕਿਤੇ ਇਹ ਨਾ ਸਮਝ ਲੈਣ ਕਿ ਸਿੱਖ ਡਰ ਕੇ ਭੱਜ ਰਹੇ ਹਨ। ਇਸ ਲਈ ਉਹ ਕਾਫੀ ਸਮਾਂ ਉੱਥੇ ਰਹੇ ਅਤੇ ਇੱਥੇ ਉਹਨਾਂ ਨੇ ਆਪਣੇ ਘੋੜਿਆਂ ਨਾਲ ਕਾਫੀ ਚੱਕਰ ਕੱਢੇ। ਉਸ ਇਤਿਹਾਸਿਕ ਘਟਨਾ ਨੂੰ ਯਾਦ ਰੱਖਣ ਲਈ ਪਰਿਕਰਮਾ ਵਿੱਚ ਇਹ ਚੱਕਰ ਬਣਾਏ ਗਏ ਹਨ। ਤੁਸੀਂ ਅਕਸਰ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜਾਂਦੇ ਸਮੇਂ ਦਰਸ਼ਨੀ ਡਿਓੜੀ ਤੇ ਲੱਗੇ ਚਾਂਦੀ ਦੇ ਦਰਵਾਜ਼ੇ ਜ਼ਰੂਰ ਦੇਖੇ ਹੋਣਗੇ, ਪਰ ਇਹ ਦਰਵਾਜ਼ੇ ਉਹ ਅਸਲੀ ਦਰਵਾਜ਼ੇ ਨਹੀਂ ਹਨ ਜੋ ਮਹਾਰਾਜਾ ਰਣਜੀਤ ਸਿੰਘ ਜੀ ਨੇ ਲਗਵਾਏ ਸਨ, ਬਲਕਿ ਜਦੋਂ ਅਸਲ ਦਰਵਾਜ਼ਿਆਂ ਨੂੰ ਰਿਪੇਅਰ ਲਈ ਉਤਾਰਿਆ ਗਿਆ ਸੀ, ਪਰ ਬਾਅਦ ਵਿੱਚ ਉਹਨਾਂ ਨੂੰ ਬਿਨਾਂ ਕਿਸੇ ਛੇੜਖਾਨੀ ਦੇ ਏਦਾਂ ਹੀ ਸੰਭਾਲ ਕੇ ਰੱਖ ਲਿੱਤਾ ਗਿਆ ਅਤੇ ਹੁਣ ਜੋ ਦਰਵਾਜ਼ੇ ਲੱਗੇ ਹਨ ਇਹ ਨਵੇਂ ਦਰਵਾਜ਼ੇ 6 ਅਕਤੂਬਰ 2018 ਨੂੰ ਲਗਵਾਏ ਗਏ ਸਨ, ਜਿਸ ਨੂੰ ਬਣਾਉਣ ਵਿੱਚ 100 ਕਿਲੋ ਚਾਂਦੀ ਅਤੇ ਸਮੁੰਦਰ ਦੀਆਂ ਕੀਮਤੀ ਸਿੱਪੀਆਂ ਇਸ
ਦੀ ਸਜਾਵਟ ਲਈ ਵਰਤੀਆਂ ਗਈਆਂ ਹਨ। ਪਹਿਲਾਂ ਇਹਨਾਂ ਦਰਵਾਜਿਆਂ ਵਿੱਚ ਹਾਥੀ ਦੰਦ ਦੀ ਕਲਾਕਾਰੀ ਕਰਨੀ ਸੀ, ਪਰ ਹਾਥੀ ਦੰਦ ਦੇ ਉੱਤੇ ਪਾਬੰਦੀ ਕਾਰਨ ਸਮੁੰਦਰੀ ਸਿੱਪੀਆਂ ਦਾ ਇਸਤੇਮਾਲ ਕੀਤਾ ਗਿਆ। ਜੋ ਅਸਲ ਪੁਰਾਣੇ ਦਰਵਾਜੇ ਹਨ ਉਹਨਾਂ ਦਾ ਵੀ ਆਪਣਾ ਇਤਿਹਾਸ ਹੈ, ਜਿਸ ਬਾਰੇ ਆਪਾਂ ਡਿਟੇਲ ਵਿੱਚ ਵੀਡੀਓ ਬਣਾਵਾਂਗੇ। ਉਦੋਂ ਤੱਕ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੁਣ ਜਦੋਂ ਵੀ ਤੁਸੀਂ ਦਰਬਾਰ ਸਾਹਿਬ ਜਾਓ ਤਾਂ ਉੱਥੇ ਧਿਆਨ ਦਿਓ, ਦਰਸ਼ਨੀ ਦਿਓੜੀ ਪਰ ਕੀਤੀ ਗਈ ਕਲਾਕਾਰੀ ਆਪਣੇ ਆਪ ਵਿੱਚ ਸੰਸਾਰ ਤਾਲ ਦੀ ਸਰਬਉੱਤਮ ਕਲਾਕਾਰੀ ਹੈ। ਇਹ ਹਿੰਦੂ ਮੁਸਲਮਾਨ ਅਤੇ ਸਮੁੱਚੀ ਇਨਸਾਨੀਅਤ ਵਿਚਾਲੇ ਆਪਸੀ ਪਿਆਰ ਅਤੇ ਮਿਲਵਰਤਨ ਦੀ ਭਾਵਨਾ ਨੂੰ ਜਨਮ ਦਿੰਦੀ ਹੈ। ਇਸ ਕਲਾਕਾਰੀ ਬਾਰੇ ਇਹ ਵੀ ਮੰਨਿਆ ਜਾਂਦਾ ਹੈ ਕਿ ਇਹ ਸਰਬਉੱਤਮ ਕਲਾਕਾਰੀ ਚੋਂ ਇੱਕ ਨਵੇਕਲੀ ਅਤੇ ਨਵੀਂ ਕਲਾਕਾਰੀ ਪ੍ਰਗਟ ਹੁੰਦੀ ਹੈ, ਜਿਸ ਨੂੰ ਸਿੱਖ ਧਰਮ ਦੀ ਨਿਰੋਲ ਆਪਣੀ ਵਿਲੱਖਣ ਅਤੇ ਵਿਸ਼ੇਸ਼ ਕਲਾਕਾਰੀ ਵੀ ਕਿਹਾ ਜਾਂਦਾ ਹੈ। ਅਜਿਹੀ ਕਲਾਕਾਰੀ ਸੰਸਾਰ ਭਰ ਵਿੱਚ ਕਿਧਰੇ ਵੀ ਦਿਖਣ ਨੂੰ ਨਹੀਂ ਮਿਲੇਗੀ। ਇਸੇ ਦਰਸ਼ਨੀ ਦਿਓੜੀ ਦੇ ਖੱਬੇ ਪਾਸੇ ਸੋਨੇ ਨਾਲ ਲਿਖੀ ਹੋਈ ਇਤਿਹਾਸਿਕ ਘਟਨਾ ਦਾ ਵੀ ਜ਼ਿਕਰ ਹੈ। ਜੋ ਦਰਬਾਰ ਸਾਹਿਬ ਉੱਪਰ ਅਸਮਾਨੀ ਬਿਜਲੀ ਡਿੱਗੀ ਸੀ ਉਸ ਘਟਨਾ ਦਾ ਜ਼ਿਕਰ ਉਸ ਵਿੱਚ ਲਿਖਿਆ ਹੋਇਆ ਹੈ। ਭਾਰਤ ਦੀ ਪਰੰਪਰਾ ਅਨੁਸਾਰ ਖੜੇ ਪਾਣੀ ਨੂੰ ਚੰਗਾ ਨਹੀਂ ਮੰਨਿਆ ਜਾਂਦਾ। ਉਹ ਖੜੇ ਪਾਣੀ ਦੇ ਨਾਲ ਬੇਅੰਤ ਸੁੱਚਾਂ ਭੇਟਾਂ ਵਹਿਮਾਂ ਭਰਮਾਂ ਟੂਣੇ ਪਰਛਾਵਿਆਂ ਨੂੰ ਜੋੜਦੇ ਹਨ, ਪਰ ਸ਼੍ਰੀ ਦਰਬਾਰ ਸਾਹਿਬ ਇਸ ਤੋਂ ਉਲਟ ਖੜੇ ਪਾਣੀ ਦਾ ਅੰਮ੍ਰਿਤ ਸਰੋਵਰ ਹੈ, ਜਿੱਥੇ ਹਰ ਕੋਈ ਇਸ਼ਨਾਨ ਕਰਕੇ ਰੋਗ ਮੁਕਤ ਹੁੰਦਾ ਹੈ। ਇਸ ਪਵਿੱਤਰ ਸਰੋਵਰ ਨੂੰ ਬਣਾਉਣ ਦਾ ਕਾਰਨ ਵੀ ਇਹੀ ਸੀ, ਕਿਉਂਕਿ ਗੁਰੂ ਸਾਹਿਬ ਜੀ ਦੇ ਸਮੇਂ ਦੌਰਾਨ ਹਿੰਦੂ ਮੰਦਰਾਂ ਲਈ ਉਚਿਤ ਜਾਤੀ ਵਿੱਚ ਅਲੱਗ ਖੂਹ ਹੁੰਦੇ ਸੀ ਅਤੇ ਦੂਜੇ ਲਈ ਅਲੱਗ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਅੱਜ ਸ਼੍ਰੀ ਦਰਬਾਰ ਸਾਹਿਬ ਵਿਖੇ ਹਰ ਇੱਕ ਇਨਸਾਨ ਨੀਵਾਂ ਹੋ ਕੇ ਇਸ਼ਨਾਨ ਕਰਦਾ ਹੈ। ਪੁਰਾਣੇ ਸਮਿਆਂ ਵਿੱਚ ਲੋਕ ਤਾਂ ਇੰਨੇ ਵਹਿਮੀ ਸੀ ਕਿ ਖੜੇ ਪਾਣੀ ਨੂੰ ਟੱਪਿਆ ਤੱਕ ਨਹੀਂ ਜਾਂਦਾ ਸੀ, ਪਰ ਅੱਜ ਵੀ ਅਸੀਂ ਦਰਬਾਰ ਸਾਹਿਬ ਨੂੰ ਜਾਣ ਲਈ ਪੁੱਲ ਭਾਵ ਖੜੇ ਪਾਣੀ ਨੂੰ ਪਾਰ ਕਰਕੇ ਜਾਂਦੇ ਹਾਂ। 7000 ਕਿਲੋ ਆਟਾ, 300 ਕਿਲੋ ਦਾਲ, 500 ਕਿਲੋ ਲੱਕੜ, 1200 ਕਿਲੋ ਚੋਲ, 500 ਕਿਲੋ ਸ਼ੁੱਧ ਮੱਖਣ, 1000 ਲੀਟਰ ਦੁੱਧ, ਇਹ ਸਾਰਾ ਮਾਲ ਰਾਸ਼ਨ ਮਹੀਨੇ ਜਾਂ ਕਿਸੇ ਸਾਲ ਲਈ ਨਹੀਂ, ਬਲਕਿ ਇੰਨਾ ਸਮਾਨ ਹਰ ਰੋਜ਼ ਸ਼੍ਰੀ ਦਰਬਾਰ ਸਾਹਿਬ ਵਿਖੇ ਲੰਗਰ ਬਣਾਉਣ ਲਈ ਡੇਲੀ ਵਰਤਿਆ ਜਾਂਦਾ ਹੈ। ਜੋ 1 ਲੱਖ ਤੋਂ 1.5 ਲੱਖ ਤੱਕ ਸੰਗਤਾਂ ਬਿਨਾਂ ਕਿਸੇ ਭੇਦਭਾਵ ਤੋਂ ਛਕਦੀਆਂ ਹਨ। ਇੱਥੇ ਲੱਗੀ ਹੋਈ ਆਟਾ ਗੁੰਨਣ ਵਾਲੀ ਅਤੇ ਪ੍ਰਸ਼ਾਦੇ ਬਣਾਉਣ ਵਾਲੀ ਮਸ਼ੀਨ 1 ਘੰਟੇ ਵਿੱਚ 7000 ਰੋਟੀਆਂ ਬਣਾਉਂਦੀ ਹੈ, ਤੇ ਇਸ ਦੇ ਨਾਲ ਹੀ ਰੋਜ਼ਾਨਾ 2000 ਰੋਟੀਆਂ ਸੰਗਤਾਂ ਆਪ ਖੁਦ ਬਣਾਉਂਦੀਆਂ ਹਨ। ਸ੍ਰੀ ਦਰਬਾਰ ਸਾਹਿਬ ਦਾ ਇਹ ਲੰਗਰ 24 ਘੰਟੇ 7 ਦਿਨ ਲਗਾਤਾਰ ਚੱਲਦਾ ਹੈ। ਸ੍ਰੀ ਹਰਿਮੰਦਰ ਸਾਹਿਬ ਜੀ ਦੇ 4 ਦਰਵਾਜੇ ਹਨ, ਪਰ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਜਾਣ ਲਈ ਕੇਵਲ 1 ਪੁੱਲ ਅਤੇ 1 ਦਰਵਾਜਾ ਹੀ ਹੈ। ਅਜਿਹਾ ਕਿਉਂ, ਆਓ ਜਾਣੀਏ। ਹਰਿਮੰਦਰ ਸਾਹਿਬ ਦਾ ਅਰਥ ਹੈ ਹਰੀ ਦਾ ਮੰਦਰ, ਭਾਵ ਰੱਬ ਦਾ ਘਰ। 4 ਦਰਵਾਜਿਆਂ ਤੋਂ ਭਾਵ ਹੈ ਕਿ ਕਿਸੇ ਵੀ ਧਰਮ ਜਾਤੀ ਦੇ ਲੋਕ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਇੱਥੇ ਆ ਸਕਦੇ ਹਨ, ਪਰ ਦਰਬਾਰ ਸਾਹਿਬ ਦੇ ਅੰਦਰ ਦਰਸ਼ਨਾਂ ਲਈ ਜਾਣ ਲਈ ਸਰੋਵਰ ਵਿੱਚ ਬਣਿਆ ਕੇਵਲ 1 ਰਸਤਾ ਹੀ ਹੈ। ਉਹ ਹੈ ਇਹ ਦਰਸ਼ਨੀ ਦਿਓੜੀ ਦਾ ਕੇਵਲ 1 ਹੀ ਪੁੱਲ। ਇਸ ਰਸਤੇ ਤੋਂ ਭਾਵ ਹੈ ਕਿ ਪਰਮਾਤਮਾ ਤੱਕ ਪਹੁੰਚਣ ਦਾ 1 ਰਸਤਾ ਹੀ ਹੈ, ਅਤੇ ਉਹ ਪਰਮਾਤਮਾ 1 ਹੀ ਹੈ, ਭਾਵ 1 ਓਮਕਾਰ। ਲਗਭਗ 150 ਸਾਲ ਤੋਂ ਜਲ ਵਿੱਚ ਰਹਿਣ ਵਾਲਾ ਇਹ ਪੁੱਲ ਦਰਸ਼ਨੀ ਦਿਓੜੀ ਤੋਂ ਸ਼੍ਰੀ ਦਰਬਾਰ ਸਾਹਿਬ ਤੱਕ 202 ਫੁੱਟ ਲੰਬਾ ਹੈ, 21 ਫੁੱਟ ਚੌੜਾ ਹੈ, ਅੱਗੇ 13 ਫੁੱਟ ਚੌੜਾਈ ਦੀ ਗੋਲ ਪਰਿਕਰਮਾ ਹੈ, ਜੋ ਕਿ ਦਰਬਾਰ ਸਾਹਿਬ ਦੇ ਚਾਰੋਂ ਪਾਸੇ ਘੁੰਮਣ ਦਾ ਰਸਤਾ ਹੈ, ਜੋ ਕਿ ਪਿੱਛੋਂ ਅੰਮ੍ਰਿਤ ਕੁੰਡ ਨਾਲ ਮਿਲਦਾ ਹੈ। ਦਰਬਾਰ ਸਾਹਿਬ ਦਾ ਇਹ ਪੁੱਲ ਸਦੀਆਂ ਤੋਂ ਸਰੋਵਰ ਦੇ ਪਾਣੀ ਵਿੱਚ ਖੜਾ ਹੈ। ਹੁਣ ਸਾਡੇ ਜ਼ਿਹਨ ਵਿੱਚ ਇਹ ਸਵਾਲ ਜ਼ਰੂਰ ਉੱਠਦਾ ਹੋਵੇਗਾ ਕਿ ਇਹ ਪੁੱਲ ਹਜੇ ਤੱਕ ਖਰਾਬ ਕਿਉਂ ਨਹੀਂ ਹੋਇਆ। ਪੁੱਲ ਦਾ ਪਾਣੀ ਵਿੱਚ ਸਦੀਆਂ ਤੱਕ ਖੜੇ ਰਹਿਣ ਦਾ ਰਹੱਸ ਕੀ ਹੈ? ਇਸ ਦੀ ਚਣਾਈ ਵਿੱਚ ਵਰਤਿਆ ਗਿਆ ਮਾਂ ਦੀ ਦਾਲ ਦਾ ਆਟਾ ਹੈ, ਜੋ ਕਿ ਉਸ ਵੇਲੇ ਦੀਆਂ ਸਿੱਖ ਸੰਗਤਾਂ ਵੱਲੋਂ ਜੋ ਕਿ ਚੱਕੀਆਂ ਵਿੱਚ ਹੱਥੀਂ ਪੀਸ ਕੇ ਹਜ਼ਾਰਾਂ ਮਣ ਆਟਾ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਭੇਟ ਕੀਤਾ ਸੀ। ਕੀ ਤੁਸੀਂ ਜਾਣਦੇ ਹੋ ਸ਼੍ਰੀ ਦਰਬਾਰ ਸਾਹਿਬ ਦੇ 4 ਦਰਵਾਜਿਆਂ ਨੂੰ ਕਦੇ ਵੀ ਜਿੰਦਰੇ ਨਹੀਂ ਲਗਾਏ ਜਾਂਦੇ ਹਨ?
ਜਿੰਦਰੇ ਤਾਂ ਛੱਡੋ, ਅਸਲ ਵਿੱਚ ਇਹਨਾਂ ਚਾਰੇ ਦੁਆਰਾਂ ਪਰ ਦਰਵਾਜ਼ੇ ਹੀ ਨਹੀਂ ਹਨ, ਕਿਉਂਕਿ ਇੱਥੇ 24 ਘੰਟੇ ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ ਹੀ ਰਹਿੰਦੀਆਂ ਹਨ। ਅਤੇ ਸ਼੍ਰੀ ਦਰਬਾਰ ਸਾਹਿਬ ਦੇ ਨਾਮ ਮੋਸਟ ਵਿਜ਼ਿਟਡ ਪਲੇਸਡ ਇਨ ਦਾ ਵਰਲਡ ਭਾਵ ਦੁਨੀਆ 'ਚ ਸਭ ਤੋਂ ਵੱਧ ਦੇਖਿਆ ਅਤੇ ਘੁੰਮਣ ਜਾਣ ਵਾਲਾ ਸਥਾਨ ਦਾ ਵਰਲਡ ਰਿਕਾਰਡ ਵੀ ਹੈ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਆਪਣੇ ਪਰਿਵਾਰਕ ਮੈਂਬਰ ਤੇ ਦੋਸਤ ਮਿੱਤਰਾਂ ਦੇ ਨਾਲ ਸ਼ੇਅਰ ਵੀ ਕਰਿਓ, ਤਾਂ ਜੋ ਹਰ ਇੱਕ ਸਿੱਖ ਨੂੰ ਇਸ ਦੀ ਜਾਣਕਾਰੀ ਪਤਾ ਲੱਗ ਸਕੇ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।